ਸਤਨਾਮ ਵਾਹਿਗੁਰੂ ਸਾਹਿਬ ਜੀ, ਸਤਨਾਮ ਵਾਹਿਗੁਰੂ ਸਾਹਿਬ ਜੀ, ਸਤਨਾਮ ਵਾਹਿਗੁਰੂ ਸਾਹਿਬ ਜੀ। ਇੱਕ ਓਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸਹਿਬਾਨੂ ਗੁਰਪ੍ਰਸਾਦ। ਜਪ ਪਾਰ ਸੱਚ ਜੁਗਾਰ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ ਸੋਚਿਆ ਸੋਚਣ ਹੋਈ ਜੀ ਸੋਚੀ ਲਖਵਾਰ ਚੁੱਪੈ ਚੁੱਪਣ ਹੋਈ ਜੇ ਲਾਇਆ ਲਿਖਾਰ ਭੁੱਖਿਆ ਭੁੱਖ ਨਕਲੀ ਜੇ ਬੰਨਾ ਪੂਰੀਆਂ ਭਾਰ ਸਹਿ ਸਿਆ ਪਾ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ ਇਸ ਤਿਆਰਾ ਹੋਈ ਹੈ ਕਿ ਪੂਰੇ ਤਪੈ ਪਾਲ ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ ਹੁਕਮੀ ਹੋਣ ਅਕਾਲ ਹੁਕਮ ਨਾ ਕਰਿਆ ਜਾਈ ਹੁਕਮੀ ਹੋਣ ਜੀ ਹੁਕਮ ਲੈ ਵੜਿਆਈ ਹੁਕਮੀ ਕੁਤਮ ਨੀਚ ਹੁਕਮ ਲਿਖ ਦੁੱਖ ਸੁਖਾਈ ਹੈ ਇੱਕ ਨਾ ਹੁਕਮੀ ਬਖਸ਼ੀਸ ਇੱਕ ਹੁਕਮੀ ਸਦਾ ਭਾਈ ਹੈ ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ ਨਾਨਕ ਹੁਕਮੈ ਦੀ ਬਜਾਇ ਤਾਂ ਹੁਣ ਮੈਂ ਕਹਿ ਨਾ ਕੋਈ ਗਾਵੇ ਕੋ ਥਾਣ ਹੋਵੇ ਕਿਸੇ ਥਾਣ ਗਾਵੇ ਕੋ ਦਾਸ ਜਾਣੇ ਨਿਸ਼ਾਨ ਗਾਵੇ ਕੋ ਕੋਣ ਵੜਿਆਈਆਂ ਚਾਰ ਗਾਵੇ ਕੋ ਵਿਦਿਆ ਵਿਖਾਉਂਦੀ ਚਾਰ ਗਾਵੇ ਕੋ ਸਾਜ ਕਰੀ ਤਾਂਖੇ ਗਾਵੇ ਕੋ ਜੀ ਲੈ ਚਲਦੇ ਗਾਵੇ ਕੋ ਜਾਪੈ ਦਸੈ ਦੂਰ ਗਾਵੇ ਕੋ ਲਿਖਿਆ ਹਾਰਾ ਹਰੂਰ ਕਥਨਾ ਕਥੀ ਨਾ ਆਵੇ ਕੋਟ ਕਸ ਕਰ ਕਥੀ ਕੋਟੀ ਕੋਟ ਕੋਟ ਲਿੰਦਾ ਦੇ ਲੈਂਦੇ ਤੱਕ ਪਾਹੇ ਜੁਗਾਂ ਜੁਗਾਂ ਤੱਕ ਆਈ ਕਾਈ ਭੂਮੀ ਹੁਕਮ ਚਲਾਏ ਰਾ ਨਾਨਕ ਲਿਖਿਆ ਜੀ ਪ੍ਰਵਾਹ ਸਾਚਾ ਸਾਹਿਬ ਸਾਚ ਮਾਈ ਆਖਿਆ ਭਾਉ ਕਪਾਰ ਅਕੇ ਮੰਗੇ ਦੇ ਦੇ ਦਾਤ ਕਰੇ ਦਾਤਾਰ ਫੇਰ ਕੀ ਅੱਗੇ ਰਤੀ ਹੈ ਜਿਸ ਦਿਸੈ ਦਰਬਾਰ ਮੋਹ ਕੇ ਬੋਲਣ ਬੋਲੀ ਹੈ ਜਿਸ ਨੂੰ ਧਰੀ ਪਿਆਰ ਅੰਮ੍ਰਿਤ ਵੇਲਾ ਸਚਨਾਮ ਵਡਿਆਈ ਵੀਜਾ ਕਰਮੀ ਆਵੇ ਕੱਪੜਾ ਨਗਰੀ ਮੋਹ ਕਲਾਰ ਨਾਨਕੇ ਮੈਂ ਜਾਣੀਐ ਸਾਧਿਆ ਕਿਸ ਤਿਆਰ ਥੱਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ ਨਿਰੰਜਨ ਸੋਏ ਜਿਨ ਸੇ ਜਾਤਿਨ ਪਾਇਆ ਮਾਨ ਨਾਨਕ ਗਾਵੀਆ ਗੁਣੀ ਨਿਧਾਨ ਗਾਵੀਆ ਸੁਣੀਆ ਮਨ ਲਖਿਆ ਭਾਉ ਦੁੱਖ ਪਰਾ ਸੁਖ ਲੈ ਜਾਈ ਗੁਰਮੁਖ ਨਾਦਨ ਗੁਰਮੁਖ ਵੇਦਨ ਗੁਰਮੁਖ ਰਹਿਆ ਸਮਾਈ ਗੁਰ ਈਸ਼ਰ ਗੁਰ ਗੋਤ ਬ੍ਰਹਮਾ ਗੁਰ ਪਾਰਵਤੀ ਮਾਈ ਜੇ ਹੋ ਜਾਣਾ ਯਕਰ ਨਹੀਂ ਕਹਿਣਾ ਕਥਨ ਨਾ ਜਾਈ ਬੁਰਾ ਇੱਕ ਦੇਹ ਬੁਝਾਈ ਸਭਨਾ ਦੀਆਂ ਕਾਇਕ ਦਾਤਾ ਸੋ ਮੈਂ ਸਿਮਨਾ ਜਾਈ ਪੀਤ ਨਾਵਾਂ ਜਿਤ ਸਿਭਾਵਾਂ ਬਿਣ ਪਾਣੀ ਕੇ ਨਾਏ ਕਰੀ ਜਿਤੀ ਸਿਰਫ ਉਪਾਈ ਵੇਖਾਂ ਬਿਣ ਕਰਮਾਂ ਕੀ ਮਿਲੈ ਲਈ ਮਤ ਚਤਨ ਜਵਾਹਰ ਮਾਣਿਕ ਜੇ ਇੱਕ ਗੋਟੀ ਸਿੱਖ ਸੁਣੀ ਬੁਰਾ ਇੱਕ ਦੇਹ ਬੁਝਾਈ ਸਭਨਾ ਦੀਆਂ ਕਾਇਕ ਦਾਤਾ ਸੋ ਮੈਂ ਸਿਮਨਾ ਜਾਈ ਦੇਜ ਵਿਚਾਰੀ ਕਰਜਾ ਹੋਰ ਸੁਣੀ ਹੋਏ ਨਵਾਂ ਖੰਡਾਂ ਵਿੱਚ ਜਾਣੀਆਂ ਨਾਲ ਚੱਲੇ ਸਭ ਕੋਈ ਚੰਗਾ ਨਾ ਹੋਰ ਕਾਇਕ ਜਸ ਕੀ ਜਗਲੇ ਜੇ ਤੁਸੀਂ ਸੁਣਾ ਆਈ ਤਾਂ ਬਾਤ ਨਾ ਪੁੱਛਿਆ ਕਿ ਕੀਤਾ ਅੰਦਰ ਕੀਟ ਕਰ ਦੋਸ਼ੀ ਦੋਸ਼ ਕਰੇ ਨਾਨਕ ਦੇ ਗੁਣ ਗੁਣ ਕਰੇ ਗੁਣ ਅੰਤਿਆ ਗੁਣ ਦੇ ਤੇ ਹਾਲ ਕੋਈ ਨਾ ਸੁਝਾਈ ਜੇ ਤਿਸ ਗੁਣ ਕੋਈ ਕਰੇ ਸੁਣਿਆ ਸਿੱਧ ਵੀਰ ਸੁਰਨਾਥ ਸੁਣਿਆ ਤਤ ਤਲ ਆਕਾਸ਼ ਸੁਣਿਆ ਦੀਪ ਰੂਪ ਪਾਤਾਲ ਸੁਣਿਆ ਕੋਈ ਨਾ ਸਕਿਆ ਕਾਲ ਨਾਨਕ ਭਗਤਾਂ ਸਦਾ ਦਿਵਾਸ ਸੁਣਿਆ ਰੂਪ ਪਾਪ ਕਾ ਨਾਸ ਸੁਣਿਆ ਈਸਰ ਧਰਮਾ ਇੰਦ ਸੁਣਿਆ ਮੁਖ ਸਾਲਾ ਹਨਮੰਦ ਸੁਣਿਆ ਜੋਗ ਜੁਗਤਨ ਭੇਦ ਸੁਣਿਆ ਸ਼ਾਸਤ ਸਿਮਤ ਵੇਦ ਨਾਨਕ ਭਗਤਾਂ ਸਦਾ ਦਿਵਾਸ ਸੁਣਿਆ ਰੂਪ ਪਾਪ ਕਾ ਨਾਸ ਸੁਣਿਆ ਸਤਸੰਗ ਲੋਕ ਗਿਆਨ ਸੁਣਿਆ ਅਰਸਤ ਕਾ ਇਸ਼ਨਾਨ ਸੁਣਿਆ ਪਰ ਪਰ ਪਾਵ ਰਿਮਾਨ ਸੁਣਿਆ ਲਾਗਾ ਸਹਿਜ ਧਿਆਨ ਨਾਨਕ ਭਗਤਾਂ ਸਦਾ ਦਿਵਾਸ ਸੁਣਿਆ ਰੂਪ ਪਾਪ ਕਾ ਨਾਸ ਸੁਣਿਆ ਸਾਰਾ ਗੁਣਾ ਦੀ ਗਾਹ ਸੁਣਿਆ ਸ਼ੇਰ ਕੀ ਪਾਤਸ਼ਾਹ ਸੁਣਿਆ ਅੰਬੇ ਪਾਵਿਆ ਸੁਣਿਆ ਹੱਥ ਵੈ ਸਭਾ ਨਾਨਕ ਭਗਤਾਂ ਸਦਾ ਦਿਵਾਸ ਸੁਣਿਆ ਰੂਪ ਪਾਪ ਕਾ ਨਾਸ ਮੰਨੇ ਕੀ ਗੱਲ ਕਹੀ ਨਾ ਜਾਈ ਜੇ ਕੋ ਕਹਿ ਪਿਛੇ ਪਛਤਾਈ ਕਾਗਜ਼ ਕਰਮ ਨਾ ਲਿਖਣ ਹਾਰ ਮੰਨੇ ਕਾਵੇ ਕਰਮ ਵਿਚਾਰ ਐਸਾ ਨਾ ਨਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮੰਨੇ ਸੁਤ ਹੋਏ ਮਨ ਬੁੱਧ ਮੰਨੇ ਸਕਲ ਤੁਹਨ ਕੀ ਸੁਧ ਮੰਨੇ ਮਨ ਟੁੱਟਾ ਨਾ ਖਾਏ ਮੰਨੇ ਜੰਕੇ ਸਾਥ ਨਾ ਜਾਈ ਐਸਾ ਨਾ ਨਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮੰਨੇ ਮਾਰਗ ਦਾ ਨ ਪਾਈ ਮੰਨੇ ਪਰਸਿਨ ਪ੍ਰਗਟ ਜਾਈ ਮੰਨੇ ਮਦਨ ਤੇ ਲੈਪੰਥ ਮੰਨੇ ਧਰਮ ਸੇਤੀ ਸੰਬੰਧ ਐਸਾ ਨਾ ਨਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮੰਨੇ ਪਾਵੇ ਮੁਖ ਦੁਆਰ ਮੰਨੇ ਪਰਵਾਰ ਐਸਾ ਧਾਰ ਮੰਨੇ ਤਰੇ ਤਾਰੀ ਗੁਰ ਸਿੱਖ ਮੰਨੇ ਨਾਨਕ ਭਵੇ ਨ ਭਿੱਖ ਐਸਾ ਨਾ ਨਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਪੰਚ ਪ੍ਰਵਾਣ ਪੰਚ ਪ੍ਰਧਾਨ ਪੰਚੇ ਪਾਵੇ ਦਰਗਹਿਮਾਨ ਪੰਚੇ ਸੋਹੇ ਦਰਗਾ ਜਾਣ ਪੰਚਾਂ ਕਾ ਗੁਰੀ ਧਿਆਨ ਜੇ ਕੋ ਕਹਿ ਕਰੇ ਵਿਚਾਰ ਕਰਦੇ ਕਹਿ ਕਰਨੇ ਨਹੀਂ ਸ਼ੁਮਾਰ ਧੌਲ ਤਨ ਦਇਆ ਕਾ ਪੂਤ ਸੰਦੂਰ ਥਾਵ ਰਕਿਆ ਦੀ ਸੂਤ ਜੇ ਕੋ ਬੁਝੈ ਹੋਵੇ ਸਤਿਆ ਅਲੈ ਉਪਰ ਕੇਤਾ ਪਰ ਧਰਤੀ ਹੋਰ ਪੈ ਹੋਰ ਹੋਰ ਕਿਸੇ ਪਾਤ ਲੈ ਕਮਜ਼ੋਰ ਜੀ ਜਾਤ ਰੰਗਾਂ ਦੇ ਨਾਮ ਸਭਨਾ ਲਿਖਿਆ ਬੁੜੀ ਪਲਾਮ ਇਹ ਲਿਖਾ ਲਿਖ ਜਾਣੇ ਕੋਈ ਲਿਖਾ ਲਿਖਿਆ ਕੀਤਾ ਹੋਏ ਕੀਤਾ ਤਾਂਸ ਵਾਲੇ ਹੋ ਰੂਪ ਕੀਤੀ ਦਾਤ ਜਾਣੇ ਕੌਣ ਕੂਤ ਕੀਤਾ ਪਸਾਓ ਇੱਕੋ ਕਵਾਓ ਕਿਸਦੇ ਹੋਏ ਲੱਖ ਦਰਿਆਓ ਕੁਦਰਤ ਕਮਟ ਕਹਾਂ ਵਿਚਾਰ ਵਾਰਿਆ ਨਾ ਜਾਵਾਂ ਇੱਕ ਵਾਰ ਜੋ ਤੁਤ ਭਾਵੈ ਸਾਈ ਕਲਿਕਾਰ ਤੂੰ ਸਦਾ ਸਲਾਮਤ ਨਿਰੰਕਾਰ ਅਸੰਕ ਜਪ ਅਸੰਖ ਪਾਓ ਅਸੰਖ ਪੂਜਾ ਅਸੰਖ ਕਰਤਾਓ ਅਸੰਖ ਗ੍ਰੰਥ ਮੁਖ ਵੇਦ ਪਾਠ ਅਸੰਖ ਜੋਗ ਮਨ ਰਹੇ ਉਦਾਸ ਅਸੰਖ ਪਤ ਗੁਣ ਗਿਆਨ ਵਿਚਾਰ ਅਸੰਖ ਸਤੀ ਅਸੰਖ ਦਾਤਾਰ ਅਸੰਖ ਸੂਰ ਮੂੰਹ ਪਕਸਾਲ ਅਸੰਖ ਮੋਨ ਲਿਵਲਾਈ ਤਾਰ ਉਦਤ ਕਮਣ ਕਹਾਂ ਵਿਚਾਰ ਵਾਰਿਆ ਨਾ ਜਾਵਾਂ ਇਤਵਾਰ ਜੋ ਤੁਤ ਪਾਵੈ ਸਾਈ ਭਲੀ ਪਾਰ ਤੂੰ ਸਦਾ ਸਲਾਮਤ ਨਿਰੰਕਾਰ ਅਸੰਖ ਮੂਰਖ ਅੰਧ ਘੋਰ ਅਸੰਖ ਚੋਰ ਹਰਾਮ ਕੋਰ ਅਸੰਖ ਅਮਰ ਕਰ ਜਾਏ ਜੋਰ ਅਸੰਖ ਬਲ ਵੱਡ ਹੱਤਿਆ ਕਮਾਏ ਅਸੰਖ ਪਾਪੀ ਪਾਪ ਕਰ ਜਾਏ ਅਸੰਖ ਕੂੜਿਆ ਕੂੜੇ ਫਿਰਾਏ ਅਸੰਖ ਲੇਸ਼ ਮਲ ਪਤਕਾਏ ਅਸੰਖ ਨਿੰਦਰ ਸੇ ਕਹੇ ਭਾਰ ਨਾਨਕ ਨੀਚ ਕਹਿ ਵਿਚਾਰ ਵਾਰਿਆ ਨਾ ਜਾਵਾਂ ਇਤਵਾਰ ਜੋ ਤੁਤ ਪਾਵੈ ਸਾਈ ਭਲੀ ਪਾਰ ਤੂੰ ਸਦਾ ਸਲਾਮਤ ਨਿਰੰਕਾਰ ਅਸੰਖ ਨਾਮ ਅਸੰਖ ਥਾਮ ਅਗੰਮ ਅਗੰਮ ਅਸੰਖ ਲੋਰ ਅਸੰਖ ਕਹੇ ਸਿਰ ਭਾਗ ਹੋਏ ਅਕਰੀ ਨਾਮ ਅਖਰੀ ਸਾਹਾ ਅਕਰੀ ਗਿਆਨ ਗੀਤ ਗੁੰਡਾ ਅਕਰੀ ਲਿਖਣ ਬੋਲਣ ਬਾਣ ਅਕਰਾ ਸਿਰ ਸੰਜੋਗ ਖਾਣ ਜੇ ਤੇ ਲਿਖੇ ਕਿਸੇ ਨਾ ਜੇ ਫਰਮਾਏ ਦੇਵ ਤੇ ਪਾਹ ਜੇਤਾ ਕੀਤਾ ਤੇਤਾ ਨਾਉ ਬਿਣ ਨਾ ਮੈਂ ਨਾਹੀ ਕੋ ਥਾਉ ਕੁਦਰਤ ਕਮ ਕਹਾਂ ਵਿਚਾਰ ਵਾਰਿਆ ਨਾ ਜਾਵਾਂ ਇੱਕ ਵਾਰ ਜੋ ਤੁਤ ਪਾਵੈ ਸਾਈ ਭਲੀ ਕਾ ਤੂੰ ਸਦਾ ਸਲਾਮਤ ਨਿਰੰਕਾਰ ਭਰੀਆ ਹੱਥ ਪੈਰ ਤੰਦੇ ਪਾਣੀ ਧੋਤੈ ਕੁਛ ਕੇ ਮੂਰਤ ਪਲੀਤੀ ਕੱਪੜ ਹੋਏ ਦੇ ਸਾਸ ਮੂਣ ਲਈਆ ਉਹ ਹੋਏ ਭਰੀਆ ਮਤ ਪਾਪਾਂ ਕਹਿ ਸੰਗ ਉਹ ਧੋਪੈ ਨਾ ਮੈਂ ਕਹਿ ਰੰਗ ਉੰਨੀ ਪਾਪੀ ਅਕੜ ਨਾ ਕਾਕਾ ਕਰਨਾ ਲਿਖ ਲੈ ਜਾ ਆਪੇ ਵੀ ਦਾਪੇ ਖਾ ਨਾਨਕ ਹੁਕਮੀ ਆਵਦਾ ਤੀਰਥ ਤੱਪ ਦਾ ਦਤਕਾਨ ਜੇ ਕੋ ਪਾਵੈ ਤਿਲ ਕਮਾ ਸੁਣਿਆ ਮਨੇ ਅਮਨ ਕੀਤਾ ਭਾਓ ਅੰਤਰਗਤ ਤੀਰਥ ਮਲ ਨਾ ਹੋ ਸਭ ਨੂੰ ਤੇਰੇ ਮੈਂ ਨਾ ਹੀ ਕੋਏ ਵਿਣ ਗੁਣ ਕੀਤੇ ਭਗਤ ਨਾ ਹੋਏ ਸਵਸਥ ਆਸ ਬਾਣੀ ਬਰਮਾਵ ਸਤ ਸੁਹਾਣ ਸਦਾ ਮਰ ਜਾਓ ਕਮ ਸੁਹੇਲਾ ਵਕਤ ਕਮਨ ਕਮਨ ਸਿਰ ਕਮਨਵਾਰ ਕਮ ਸਿਰ ਤੀ ਮਾਹ ਕਮਨ ਜਿਤ ਹੋਆ ਆਕਾਰ ਵੇਲ ਨਾ ਪਾਈ ਆਪਣ ਤੀਂ ਦੇ ਹੋ ਵੈਲੇ ਕੁਰਾਨ ਵਕਤ ਨਾ ਪਾਈ ਉਕਾਰੀਆਂ ਜੇ ਲਿਖਣ ਲੇ ਕੁਰਾਨ ਫਿਰ ਵਾਰ ਨਾ ਜੋਗੀ ਜਾਣੇ ਰੁਤ ਮਾਹ ਹੋਣਾ ਕੋਈ ਜਾਂ ਕਥਾ ਸਿੱਖੀ ਕੋ ਸਾਜੀ ਆਪੇ ਜਾਣੇ ਸੋ ਕੇ ਪਰ ਅੱਖਾਂ ਤੇ ਸਾਲਾ ਹੀ ਕਿਉਂ ਵਰਨੀ ਤੇ ਜਾਣਾ ਨਾਨਕ ਆਖਣ ਸਭ ਤੋਂ ਵਕ ਹੈ ਇੱਕ ਦੂ ਇੱਕ ਸਿਆਣਾ ਵੱਡਾ ਸਾਹਿਬ ਵੱਡੀ ਨਾ ਆਈ ਕੀਤਾ ਜਾਂ ਕਾ ਹੋਵੇ ਨਾਨਕ ਜੀ ਕੋ ਆਪਾਂ ਜਾਣੇ ਅੱਗੇ ਬਿਆਨਾ ਸੁਹੈ ਆਤਾ
ਸਾਲਾਈ ਸਾਲਾਈ ਇਤੀ ਸੁਲਤਨ ਪਾਈਆ ਨਦੀਆਂ ਅਤੇ ਵਾਹ ਬੜੇ ਸਮੁੰਦ ਨੂੰ ਜਾਣੀਆਂ ਹੈ ਸਮੁੰਦ ਸ਼ਾਹ ਸੁਲਤਾਨ ਗ੍ਰਹਿ ਸਿੱਧੀ ਮਾਲ ਧਨ ਕੀੜੀ ਤੋਂ ਬਿਨਾਂ ਹੋ ਬਣੀ ਜੇ ਤੁਸਮਨ ਹੋਣਾ ਵੀ ਸਰੈ ਅੰਤ ਨਾ ਸਿੱਧੀ ਕਰਨ ਅੰਤ ਅੰਤ ਨਾ ਕਰਨਾ ਦੇਣ ਅੰਤ ਨਾ ਵੇਖਣ ਸੁਣਨ ਅੰਤ ਨਾ ਜਾਪਿਆ ਗਿਆ ਮਨਮੰਤ ਅੰਤ ਨਾ ਜਾਪਿਆ ਕੀਤਾ ਤਾਤਾ ਅੰਤ ਨਾ ਜਾਪਿਆ ਪਾਲਾ ਅੰਤ ਕਾਲ ਕੇ ਤੇਜਲਾਈ ਤਾਂ ਕੇ ਅੰਤ ਨਾ ਪਾਏ ਜਾਏ ਇਹ ਅੰਤ ਨਾ ਜਾਣੇ ਕੋਈ ਬਹੁਤਾ ਕਹੀਏ ਬਹੁਤਾ ਹੋਏ ਵੱਡਾ ਸਾਹਿਬ ਪੂਜਾ ਥਾਂ ਉੱਤੇ ਉੱਪਰ ਪੂਜਾ ਨਾਉ ਇਹ ਵੜ ਪੂਜਾ ਹੋਵੇ ਕੋਈ ਇਸ ਪੂਜੇ ਕੋ ਜਾਣੇ ਸੋਈ ਜੇਵੜ ਆਪ ਜਾਣੇ ਆਪ ਆਪ ਨਾਨਕ ਨਦਰੀ ਕਮੀ ਗਾਤ ਬਹੁਤਾ ਕੰਮ ਲਿਖਿਆ ਨੰਦ ਆਈ ਵੱਡਾ ਦਾਤਾ ਤਿਲ ਨਾ ਤਮਾਈ ਕਿਤੇ ਮੰਗੇ ਜੋਤ ਪਾਲ ਕਿਤੇ ਗਲਤ ਨਹੀਂ ਵਿਚਾਰ ਕਿਤੇ ਕੱਪ ਪਹਿ ਵਿਕਾਰ ਕਿਤੇ ਲੈ ਲੈ ਮੁਕਰ ਪਾਰ ਕਿਤੇ ਮੂਰਤ ਖਾਈ ਖਾਰ ਕਿਤੇ ਅੰਦੂਰ ਭੁੱਖ ਸਦਮਾਰ ਇਹ ਬੇਦਾਤ ਤੇਰੀ ਦਾਤਾ ਬੰਦ ਕਲਾਸੀ ਭਾਣਾ ਹੋਏ ਹੋਰ ਆਖ ਨਾ ਸਕਿਆ ਕੋਈ ਜੇ ਕੋ ਖਾਇਕ ਆਖਣ ਪਾਏ ਉਹ ਜਾਣੇ ਜਿਤੀਆਂ ਮੁਖਾਏ ਆਪੇ ਜਾਣੇ ਆਪੇ ਦੇ ਅੱਗੇ ਸੇਬੇ ਕਹੀ ਕੇ ਜਿਸ ਨੂੰ ਬਖਸ਼ੇ ਸਿਫ ਸਾਰਾ ਨਾਨਕ ਪਾਤਸ਼ਾਹੀ ਪਾਤਸ਼ਾਹ ਅਮੁੱਲ ਗੁਣ ਅਮੁੱਲ ਵਪਾਰ ਅਮੁੱਲ ਵਪਾਰੀ ਹੈ ਅਮੁੱਲ ਭੰਡਾਰ ਅਮੁੱਲ ਆਵੇ ਅਮੁੱਲ ਲੈ ਜਾਏ ਅਮੁੱਲ ਭਾਈ ਅਮੁੱਲਾ ਸਾਹੇ ਅਮੁੱਲ ਧਰਮ ਅਮੁੱਲ ਦੀਪਾਨ ਅਮੁੱਲ ਤੁਲ ਅਮੁੱਲ ਪ੍ਰਮਾਣ ਅਮੁੱਲ ਬਸ਼ੀਸ ਅਮੁੱਲ ਨਿਸ਼ਾਨ ਅਮੁੱਲ ਕਰਮ ਅਮੁੱਲ ਫਰਮਾਣ ਅਮੁੱਲੋ ਅਮੁੱਲ ਆਖਿਆ ਨਾ ਜਾਏ ਆਹ ਕਿਆ ਕਰੇ ਲਿਵਲਾ ਅਕਹੇ ਵੇਦ ਪਾਠ ਪੁਰਾਣ ਅਕਹੇ ਬੜੇ ਕਹੇ ਵਖਿਆਨ ਅਕਹੇ ਬੰਨੇ ਅਕਹੇ ਇੰਦ ਅਕਹੇ ਗੋਪੀ ਤੈ ਗੋਵਿੰਦ ਅਕਹੇ ਈਸਰ ਅਕਹੇ ਸਿੱਧ ਅਕਹੇ ਕਿਤੇ ਕੀਤੇ ਬੁੱਧ ਅਕਹੇ ਦਾਨ ਅਕਹੇ ਦੇਵ ਅਕਹੇ ਸੁਣਨ ਮੋਜਨ ਸੇਵ ਇਹਤੇ ਅਕਹੇ ਆਖਣ ਪਾਏ ਇਹਤੇ ਕਹਿ ਕੇ ਉੱਠ ਉਠਾਏ ਇਹਤੇ ਕੀਤੇ ਹੋਰ ਕਰੇ ਤਾਂ ਆਖ ਨਾ ਸਕੇ ਕਹੀ ਕੇ ਦੇਵ ਭਾਵੈ ਤੇ ਬੜੋਏ ਨਾਨਕ ਜਾਣੇ ਸੱਚਾ ਸੋਏ ਦੇਖੋ ਅਕਹੇ ਬੋਲ ਵਿਕਾਰ ਤਾਂ ਲਿਖਿਆ ਸੇ ਗਵਾ ਰਾਂ ਗਵਾਰ ਸੋ ਕਿਹਾ ਸੋ ਕਿਹਾ ਜਿਤ ਬਹਿ ਸਭ ਸੰਭਾਲੇ ਬਦੇ ਨਾਥ ਅਨੇਕ ਸੰਸਾਂ ਕਿਤੇ ਵਾ ਬਣਾ ਲੇ ਕਿਤੇ ਰਾਜ ਭਈ ਸਿੰਘ ਕਹੀਆਂ ਕਿਤੇ ਗਾ ਬਣਾ ਰੇ ਗਾਵੇ ਤੁਹਾਨੂੰ ਪਾਉਣ ਪਾਣੀ ਦਾ ਸੰਸਰ ਗਾਵੇ ਰਾਜਾ ਧੰਮ ਦੁਆਰੇ ਗਾਵੇ ਜਿਤ ਗੁਪਤ ਲਿਖਾਣੇ ਲਿਖ ਲਿਖ ਧੰਮ ਵਿਚਾਰੇ ਗਾਵੇ ਈਸ਼ਰ ਬਲਮਾ ਦੇਵੀ ਸੋਹਣ ਸਦਾ ਸਵਾਰੇ ਗਾਵੇ ਕਿੰਤੀ ਦਾ ਸੰਬੈਠੇ ਦੇਵਿਆਂ ਅੰਦਰ ਨਾਲੇ ਗਾਵੇ ਸਿੱਧ ਸਮਾਧੀ ਅੰਦਰ ਗਾਵਨ ਸਾਧ ਵਿਚਾਰੇ ਗਾਵਨ ਕਦੀ ਸਤੀ ਸੰਤੋਖੀ ਗਾਵੇ ਵੀਰ ਕਰਾ ਗਾਵਨ ਪੰਡਤ ਪੰਡਤ ਈਸ਼ਰ ਜੁਗ ਜੁਗ ਵੇਦਾਂ ਨਾਲੇ ਗਾਵੇ ਮੋਹਣੀਆਂ ਮਨਮੋਹਨ ਸੁਰਗਾ ਮਛ ਪਿਆਲੇ ਗਾਵਨ ਰਤਨ ਉਪਾਈ ਤੇਰੇ ਅੱਠ ਸਖੀ ਤੀਰਥ ਨਾਲੇ ਗਾਵੇ ਜੋਤ ਮਹਾਂ ਬਸੂਰਾ ਗਾਵੇ ਖਾਣੀ ਚਾਰੇ ਗਾਵੇ ਖੰਡ ਮੰਡਲ ਵਰਕੰਡਾ ਕਰ ਕਰ ਰੱਖੇ ਤਾਰੇ ਸੇਈ ਤੁਨੋਂ ਗਾਵੇ ਜੋਤ ਭਾਵਨ ਰਤੇ ਤੇਰੇ ਭਗਤ ਸਾਲੇ ਹੋਰ ਕਿਤੇ ਗਾਵਨ ਸੇਮ ਚਿਤ ਨਾਨ ਨਾਨਕ ਪਿਆ ਵਿਚਾਰੇ ਸੋਈ ਸੋਈ ਸਦਾ ਸੱਚ ਸਾਹਿਬ ਸੱਚਾ ਸਤੀ ਨਾਈ ਕਬੀ ਉਸੀ ਰਾਈ ਨਾ ਜਸੀ ਰਚਨਾ ਜਿੰਦਰ ਚਾਈ ਰੰਗੀ ਰੰਗੀ ਭਾਤੀ ਕਰ ਕਰ ਜਸੀ ਮਾਇਆ ਜਿੰਦ ਕੁਪਾਈ ਕਰ ਕਰ ਵਿਖਿਆ ਕੀਤਾ ਆਪਣਾ ਜੇ ਤਿਸਤੀ ਵੜਿਆਈ ਜੋ ਤਿਸ ਭਾਵੈ ਸੋਈ ਕਰਸੀ ਫਿਰ ਹੁਕਮ ਨਾ ਕਰਨਾ ਜਾਈ ਸੋ ਪਾਤਸ਼ਾਹ ਸ਼ਾਹ ਪਾਤਸ਼ਾਹੇ ਨਾਨਕ ਰਹਿਣ ਰਜ਼ਾਈ ਮੁੰਡਾ ਸਰਬੋਕ ਸਰਬਤ ਝੋਲੀ ਧਿਆਨ ਕੀ ਕਰੇ ਬਿਕੂਤ ਕਿਰਪਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ ਆਈ ਪੰਤੀ ਸਰਬ ਜਮਾਤੀ ਮਨ ਜੀਤਾ ਜਗਜੀਤ ਆਦੇਸ ਕਿਸੈ ਦਾ ਦੇਸ ਆਦ ਨੀਲੇ ਨਾ ਦੇ ਅਨਹਤ ਜੁਗ ਜੁਗ ਏਕ ਉਦੇਸ ਭੁਗਤ ਗਿਆਨ ਦਇਆ ਭੰਡਾਰਨ ਘਟ ਘਟ ਵਜੇ ਨਾਦ ਆਪ ਨਾਥ ਨਾਥੀ ਸਮਝਾ ਕੇ ਰਿਦ ਸਿੱਧ ਖਬਰਾ ਸਾਧ ਸੰਜੋਗ ਵਿਜੋਗ ਦੇ ਕਾਰ ਚਲਾਵੇ ਲਿਖੇ ਆਵੇ ਭਾਗ ਆਦੇਸ਼ ਕਿਸੇ ਆਦੇਸ਼ ਆਦ ਨੀਲ ਅਨਾਥ ਨਾਥ ਜੁਗ ਜੁਗ ਏਕੋ ਵੇਸ ਇਹ ਕੰਮ ਆਈ ਜੁਗਤ ਵਿਆਈ ਤਿਲ ਚੇਲੇ ਪ੍ਰਮਾਣ ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀ ਬਾਣ ਜਿਵ ਕਿਸ ਭਾਵੈ ਤਿਵੇਂ ਚਲਾਵੇ ਜਿਵ ਹੋਵੇ ਪ੍ਰਮਾਣ ਉਹ ਵੇਖੇ ਉਹਨਾਂ ਨਰਨ ਆਵੇ ਬਹੁਤਾ ਇਹ ਹੋ ਵਿਡਾਣ ਆਦੇਸ਼ ਕਿਸੇ ਆਦੇਸ਼ ਆਦ ਨੀਲ ਅਨਾਥ ਅਨਾਥ ਜੁਗ ਜੁਗ ਏਕੋ ਵੇਸ ਆਸਣ ਲੋਈ ਲੋਈ ਭੰਡਾਰ ਜੋ ਕਿਛ ਪਾਇਆ ਸੋ ਦੀ ਕਵਾਲ ਕਰ ਕਰ ਦੀ ਕੈਸੇ ਜਨਹਾਰ ਨਾਨਕ ਸੱਚੀ ਕੀ ਸਾਥੀ ਕਾ ਆਦੇਸ਼ ਕਿਸੇ ਆਦੇਸ਼ ਆਦ ਨੀਲ ਅਨਾਥ ਅਨਾਥ ਜੁਗ ਜੁਗ ਏਕੋ ਵੇਸ ਇੱਕ ਦੂਜੀ ਬੋਲਾ ਕੋਹੇ ਲੱਖ ਹੋਵੇ ਲਖਵੀਸ ਲੱਖ ਲੱਖ ਗੇੜਾ ਅੱਕੀ ਹੈ ਏਕ ਨਾਮ ਜਗਦੀਸ਼ ਇਹ ਰਾਜ ਪਤ ਪਗੜੀਆਂ ਕੜੀਆਂ ਹੋਏ ਕਕੀਸ ਸੁਣ ਗੱਲਾਂ ਆਕਾਸ਼ ਕੀ ਕੀਤਾ ਹਾਂ ਜੀਰੀਸ ਨਾਨਕ ਨਦਰੀ ਪਾਈ ਹੈ ਕੁੜੀ ਕੂੜੇ ਠੀਸ ਅੱਖਣ ਜੋਤ ਪੈਨੇ ਜੋਰ ਜੋਰ ਨਾ ਮੰਗਣ ਦੇਣ ਨਾ ਜੋਰ ਜੋਰ ਨਾ ਜੀਵਨ ਵਰਨ ਜੋਰ ਜੋਰ ਨਾ ਰਾਜਮਾਲ ਮਨਸੋਰ ਜੋਰ ਨਾ ਸੁੱਤੀ ਗਿਆਨ ਵਿਚਾਰ ਜੋਰ ਨਾ ਜੁੱਤੀ ਛੁੱਟੇ ਸੰਸਾਰ ਜੇ ਸੱਚ ਜੋਤ ਕਰ ਵੇਖੇ ਸੋਏ ਨਾਨਕ ਹੁਕਮ ਨੀਚ ਨਾ ਕੋਏ ਰਾਤੀ ਉੱਤੀ ਤਿੱਤੀ ਵਾਰ ਪਵਨ ਪਾਣੀ ਅਗਨੀ ਪਾਤਾਲ ਇਸ ਵਿੱਚ ਧਰਤੀ ਆਪ ਰੱਖੀ ਧਮਸਾਲ ਇਸ ਵਿੱਚ ਜੀ ਜੁੜ ਕੇ ਰੰਗ ਤੇਰੇ ਨਾਮ ਅਨੇਕ ਅਨੰਤ ਕਮੀ ਕਮੀ ਹੋਏ ਵਿਚਾਰ ਸੱਚਾ ਆਪ ਸੱਚਾ ਦਰਬਾਰ ਜਿੱਥੇ ਸੁਣ ਪੰਜ ਪ੍ਰਵਾਨ ਨਦਰੀ ਕੰਮ ਵਾਲੇ ਨਿਸ਼ਾਨ ਅੱਜ ਬਤਾਈ ਉੱਥੇ ਤਾਈ ਨਾਨਕ ਗਿਆ ਜਾਪੈ ਜਾਈ ਧਰਮ ਖੰਡ ਕਾ ਏਹੋ ਕਰਨ ਗਿਆਨ ਖੰਡ ਕਾ ਆਖੋ ਕਰਨ ਕਿਤੇ ਪਵਨ ਪਾਣੀ ਮੈਂ ਸੰਸਰ ਕਿਤੇ ਕਾਨ ਮਹੇਸ਼ ਕਿਤੇ ਬੰਨੇ ਘਾਟ ਘੜਿਆ ਹੈ ਰੂਪ ਰੰਗ ਕੇ ਵੇਸ ਕਿਤੀਆਂ ਕੰਮ ਭੂਮੀ ਮੇਲ ਕਿਤੇ ਕਿਤੇ ਧੂਪ ਦੇਸ਼ ਕਿਤੇ ਇੰਦ ਚੰਦ ਸੂਰ ਕਿਤੇ ਕਿਤੇ ਮੰਡਲ ਦੇਸ ਕਿਤੇ ਸਿੱਧ ਬੁਰਨਾਥ ਕਿਤੇ ਕਿਤੇ ਦੇਵੀ ਵੇਸ ਕਿਤੇ ਦੇਵਦਾਨ ਮੋਨ ਕਿਤੇ ਕਿਤੇ ਰਤਨ ਸਮੁੰਦ ਕਿਤੀ ਆ ਕਾਣੀ ਕਿਤੀ ਆ ਬਾਣੀ ਕਿਤੇ ਪਾਤ ਨਰਿੰਦ ਕਿਤੀ ਆ ਸੁਰਤੀ ਸੇਵ ਕਿਤੇ ਨਾਨਕ ਅੰਤ ਅੰਤ ਗਿਆਨ ਖੰਡ ਮੈਂ ਗਿਆਨ ਪ੍ਰਚੰਡ ਤਿੱਥੇ ਨਾਦ ਵਿਨੋਦ ਕੋਟ ਆਨੰਦ ਸੰਖੰਡ ਦੀ ਬਾਣੀ ਰੂਪ ਕਿਤੇ ਘਾਟ ਘੜਿਆ ਬਹੁਤ ਅਨੂਪ ਤਾਂ ਕੀਆਂ ਗੱਲਾਂ ਕਥੀਆਂ ਨਾ ਜਾਏ ਜੇ ਕੋ ਕਹਿ ਪਿੱਛੇ ਪਛਤਾਏ ਕਿਤੇ ਘੜਿਆ ਸੁਰਤ ਮਤ ਮਨ ਬੁੱਧ ਕਿਤੇ ਘੜਿਆ ਸੁਰਾਂ ਸਿਧਾਂਤ ਦੀ ਸੁਧ ਕੰਖੰਡ ਦੀ ਬਾਣੀ ਜੋੜ ਕਿਤੇ ਹੋਰ ਨਾ ਕੋਈ ਹੋਰ ਕਿਤੇ ਜੋਤ ਮਹਾਂ ਬਰਸੂਰ ਤਿਨ ਮੈਂ ਰਾਮ ਰਹਿਆ ਭਗੂਰ ਕਿਤੇ ਸੀ ਕੋ ਸੀਤਾ ਮੈਂ ਮਨਾਏ ਤਾਂ ਤੇ ਰੂਪ ਨਾ ਕਥੀ ਜਾਏ ਨਾ ਕੋਈ ਮਰੇ ਨਾ ਠਾਕੇ ਜਾਏ ਜਿਨ ਕੈ ਰਾਮ ਵਸੇ ਮਨ ਮਾਏ ਕਿਤੇ ਭਗਤ ਵਸੇ ਫੇਵੋ ਕਰੇ ਅਨੰਦ ਸਚਾ ਮਨ ਸੋਏ ਸਤਖੰਡ ਵਸੇ ਗੰਕਾਰ ਕਦਰ ਵਿਕੈ ਨਦਰ ਨਿਹਾਲ ਜਿਤੇ ਕੰਨ ਮੰਡਲ ਵਰ ਭੰਡ ਜੇ ਕੋ ਕਥਾ ਤੰਤ ਨਾ ਅੰਤ ਤਿਥੈ ਲੋ ਰੂਪ ਆਕਾਰ ਜਿਉ ਜਿਉ ਹੁਕਮ ਤੇ ਮੈਂ ਤਿਕਾਰ ਵਿਕੈ ਦੇ ਸੈ ਕੰਦੀ ਚਾਰ ਨਾਨਕ ਕਥਨਾ ਕਰੜਾ ਸਾਰ ਜਗਤਾ ਹਾਰਾ ਧੀਰ ਸੁਣਿਆ ਆਰਣ ਮਤ ਵੇਰ ਹਥਿਆਰ ਭਉ ਖਲਾ ਕਰਨ ਕਰਤਾ ਭੰਡਾ ਭਾਉ ਅੰਮ੍ਰਿਤ ਚਿਤ ਕਾਲ ਘੜੀਆ ਸ਼ਬਦ ਸੱਚੀ ਟਕਸਾਲ ਦੇਰ ਕੋ ਨਦਰ ਕਰਮ ਚਿਤਕਾਰ ਨਾਨਕ ਨਦਰੀ ਨਦਰ ਨਿਹਾਲ ਸੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤ ਨਹਾਤ ਦਿਸ ਰਾਤ ਦੇ ਦਾਈ ਦਾਇਆ ਕੇਲਾ ਸਕਲ ਜਗਤ ਚੰਗੇ ਆਈਆਂ ਬੁਰੇ ਆਈਆਂ ਬਾਚਾ ਧਰਮ ਹਦੂਰ ਕੰਮੀ ਆਪੋ ਆਪਣੀ ਇਹ ਨੇੜੇ ਕੀ ਦੂਰ ਜਿਨੀ ਨਾਮ ਤੇ ਆਇਆ ਬੇਮ ਸ਼ਕਤ ਕਾਲ ਨਾਨਕ ਤੇ ਮੁਖੀ ਉਜਲੇ ਕਿਤੀ ਛੁੱਟੀ ਨਾ ਜਿਨੀ ਨਾਮ ਤੇ ਆਇਆ ਬੇਮ ਸ਼ਕਤ ਕਾਲ ਨਾਨਕ ਤੇ ਮੁਖੀ ਉਜਲੇ ਕਿਤੀ ਛੁੱਟੀ ਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ, ਧੰਨ ਬਾਬਾ ਨਾਨਕ ਤੂੰ ਹੀ ਨਿਰੰਕਾਰ, ਧੰਨ ਬਾਬਾ ਨਾਨਕ ਜੀ ਤੂੰ ਹੀ ਨਿਰੰਕਾਰ।